ਤੁਹਾਡੇ ਸਾਹਮਣੇ ਤਸਵੀਰਾਂ ਨੇ ਲੁਧਿਆਣਾ ਦੀ ਅਬਦੁੱਲਾਪੁਰ ਬਸਤੀ ਦੀਆਂ, ਜਿੱਥੇ ਹੋ ਰਹੇ ਵਿਆਹ ਸਮਾਗਮ ਚ ਉਦੋਂ ਭੜਥੂ ਪੈ ਗਿਆ ਜਦੋਂ ਸਟੇਜ ਤੇ ਨੱਚਦੇ ਨੱਚਦੇ ਮੁੰਡੇ ਵਾਲੇ ਹੀ ਆਪਸ ਚ ਭਿੜ ਗਏ, ਪੱਗਾਂ ਲੈ ਗਈਆਂ ਤੇ ਉਸ ਤੋਂ ਬਾਅਦ ਹੁੰਦੀ ਹੈ ਖਿੱਚੋ ਤਾਣ ਤੇ ਸਮਾਗਮ ਚ ਮਹਿਲਾਵਾਂ ਦੀਆਂ ਚੀਕਾਂ ਤੇ ਲੜਾਈ ਹਟਾਉਂਦੇ ਲੋਕ ਹੁੰਦੀ ਹੱਥੋਂ ਪਾਈ। ਤੁਸੀਂ ਵੀ ਇਹਨਾਂ ਤਸਵੀਰਾਂ ਚ ਦੇਖ ਸਕਦੇ ਹੋ ਕਿਵੇਂ ਵਿਆਹ ਤਾਂ ਜਿਵੇਂ ਜੰਗ ਦਾ ਮੈਦਾਨ ਹੀ ਬਣ ਗਿਆ। ਜ਼ਖਮੀ ਹੋਏ ਸ਼ਖਸ ਮੁਤਾਬਕ ਜਦੋਂ ਸਟੇਜ ਤੇ ਸਾਰੇ ਮੁੰਡੇ ਵਾਲੇ ਭੰਗੜਾ ਪਾ ਰਹੇ ਸਨ ਤਾਂ ਨੱਚਦੇ ਨੱਚਦੇ ਕਿਸੇ ਨੇ ਇਸ ਦੇ ਜੇਜੇ ਯਾਨੀ ਕਿ ਲਾੜੇ ਦੀ ਪੱਗ ਲਾ ਦਿੱਤੀ ਜੋ ਉਸ ਸਮੇਂ ਸਟੇਜ ਤੇ ਨੱਚ ਰਿਹਾ ਸੀ। ਜਿਸ ਤੋਂ ਬਾਅਦ ਗਾਲੀ ਗਲੋਚ ਹੋਇਆ ਤੇ ਫਿਰ ਦੂਜੀ ਧਿਰ ਨੇ ਫੋਨ ਤੇ ਮੁੰਡੇ ਬੁਲਾ ਕੇ ਇਹਨਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਸਿਰ ਤੱਕ ਪਾੜ ਦਿੱਤੇ। ਤੁਸੀਂ ਵੀ ਸੁਣ ਲਓ। ਇਹ ਵਿਕਾਸ ਨਹੀਂ ਰਵੀਦਾਸ ਹਾਂਜੀ, ਉਹਨਾਂ ਨੇ ਜੀ ਮੇਰੇ ਜੀਜਾ ਜੀ ਦੀ ਨੱਚਦੇ ਨੱਚਦੇ ਪੱਗ ਲਾਈ ਅਤੇ ਫਿਰ ਨਾਲ ਲੜਾਈ ਹੋ ਗਈ ਅਤੇ ਉਹਨਾਂ ਨੇ ਅਤੇ ਤਿੰਨ ਚਾਰ ਜਾਣੇ ਪੈ ਗਏ ਮੇਰੇ ਜੀਜਾ ਜੀ ਨੂੰ ਨਾਲ, ਫਿਰ ਉਹਨਾਂ ਨੇ ਮੁੰਡੇ ਬੁਲਾਏ ਅਤੇ ਫਿਰ ਲੜਾਈ ਹੋ ਗਈ। ਉਹਨਾਂ ਦੇ ਸੀਗੇ ਜੀ, ਉਹਨਾਂ ਦੇ ਮੁੰਡੇ ਹੀ ਸੀਗੇ ਜੀ। ਹਾਂਜੀ ਮੁੰਡੇ ਵਾਲੇ ਜੀ, ਮੁੰਡੇ ਵਾਲਿਆਂ ਦੇ, ਅਸੀਂ ਵੀ ਮੁੰਡੇ ਵਾਲੇ ਸੀ ਜੀ, ਉਹਨਾਂ ਦੇ ਵੀ ਮੁੰਡੇ ਵਾਲੇ ਸੀਗੇ। ਹਾਂਜੀ ਪੱਗ ਉਹਨਾਂ ਨੇ ਲਾਈ ਮੇਰੇ ਜੀਜਾ ਜੀ ਦੀ ਅਤੇ ਫਿਰ ਲੜਾਈ ਹੋ ਗਈ। ਉਹਨਾਂ ਨੇ ਪੰਜ ਸੱਤ ਜਾਣੇ ਸੀਗੇ ਜੀ। ਹਾਂਜੀ ਨਹੀਂ ਨਹੀਂ ਉਹਨਾਂ ਨੇ ਕੋਈ ਫੜਿਆ ਨਹੀਂ। ਹਾਂਜੀ ਉੱਥੇ ਜ਼ਖਮੀ ਹੋਏ ਰਮਨਜੀਤ ਨੇ ਇਸ ਮਾਮਲੇ 'ਤੇ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ ਅਤੇ ਪੁਲਿਸ ਨੇ ਇਸ 'ਤੇ ਆਪਣੀ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਹੈ। ਇਹ ਮੇਨ ਬਾਜ਼ਾਰ ਬਦੁੱਲਾਪੁਰ ਬਸਤੀ ਰਵੀ ਧਰਮਸਾਲਾ ਹੈ, ਉੱਥੇ ਵਿਆਹ ਸੀਗਾ, ਮੁੰਡੇ ਵਾਲੇ ਇੱਕ ਦੂਸਰੇ ਦੇ ਮਤਲਬ ਭੰਗੜਾ ਪਾਉਂਦੇ ਪਾਉਂਦੇ ਲੜ ਪਏ ਆ। ਰਮਨਜੀਤ ਸਿੰਘ ਦਰਖਾਸਤ ਦੇ ਕੇ ਗਿਆ ਜੈਸੀ ਮਤਲਬ ਜੇ ਕੋਈ ਕਾਰਵਾਈ ਬੰਦ ਹੀ ਹੋਊ ਤਾਂ ਉਹਦੇ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ। ਅਜੇ ਇਹਦੇ ਬਾਰੇ ਸਾਨੂੰ ਕੋਈ ਨਹੀਂ ਪਤਾ ਬਰਾਤ ਕਿੱਥੋਂ ਆਈ ਸੀਗੀ ਜੀ, ਅਤੇ ਪਰ ਇਹ ਸਾਨੂੰ ਇੰਨਾ ਜ਼ਰੂਰ ਪਤਾ ਲੱਗਾ ਕਿ ਮੁੰਡੇ ਵਾਲੇ ਜਿਹੜੇ ਆਪਸ ਵਿੱਚ ਲੜ ਪਏ। ਸੱਟਾਂ ਜਿਹੜੀਆਂ ਮੈਡੀਕਲ ਸਾਡੇ ਕੋਲ ਆਊਗਾ, ਜਿੱਦਾਂ ਦਾ ਮੈਡੀਕਲ ਹੋਊ ਉਦਾਂ ਦੀ ਕਾਰਵਾਈ ਕੀਤੀ ਜਾਊਗੀ। ਸੋ ਲੋਕਾਂ ਦੀ ਘੱਟਦੀ ਸਹਿਨਸ਼ੀਲਤਾ ਇਹ ਮਾਮਲਾ ਸਾਫ਼ ਬਿਆਨ ਕਰਦਾ ਹੈ, ਜਿੱਥੇ ਛੋਟੀਆਂ ਛੋਟੀਆਂ ਗੱਲਾਂ 'ਤੇ ਲੜਾਈ ਹੋ ਜਾਂਦੀ ਹੈ, ਪੱਗਾਂ ਲੈ ਜਾਂਦੀਆਂ ਨੇ, ਆਪਣੇ ਆਪਣਿਆਂ ਦਾ ਹੀ ਖੂਨ ਵਹਾ ਦਿੰਦੇ ਨੇ। ਹੁਣ ਖੈਰ ਵੇਖਣ ਵਾਲੀ ਗੱਲ ਹੈ ਕਿ ਇਸ ਮਾਮਲੇ 'ਤੇ ਅੱਗੇ ਕੀ ਕਾਰਵਾਈ ਹੁੰਦੀ ਹੈ। ਕੈਮਰਾਮੈਨ ਪ੍ਰਕਾਸ਼ ਜੱਸਾ ਦੇ ਨਾਲ ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, ਡੇਲੀ ਪੋਸਟ। ਕੈਨੇਡਾ ਸਟੂਡੈਂਟ ਵੀਜ਼ਾ ਤੇ ਜਾਣ ਵਾਲਿਆਂ ਲਈ ਹੁਣ ਖਾਸ ਖੁਸ਼ਖਬਰੀ, GIC ਦੀ ਫੀਸ ਨਹੀਂ ਵੱਧ ਰਹੀ। ਇਫੈਕਟਿਵ 1 ਅਪ੍ਰੈਲ ਤੋਂ GIC ਦੀ ਫੀਸ 10,200 ਹੀ ਰਹੇਗੀ। ਸੋ ਜੇ ਤੁਸੀਂ ਸਪਟੈਂਬਰ ਜਾਂ ਜਨਵਰੀ ਸੈਸ਼ਨ ਲਈ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਅੱਜ ਹੀ ਕਾਲ ਕਰੋ 9563 9563।